आप फोटो में देखो की नहीं क्या देखना, हम जूम करके दिखा देनी है। साढ़े कमरे साढ़िया फोटो लगी हुई है, दस सो मम्मी पिंडियां दाने दी सब्जी दी रेसिपी बहुत बढ़िया बनी है सब्जी नहीं हा? सारे जने कही दे रेसिपी दियो रेसिपी दियो, फिर की आए कहने भी सारे जने कहंदे भी रेसिपी दियो मीन्स भी सब्जी किवें बनती है, कई एरिया च तो बनाउंदे ही नहीं है सब्जी। जिवें हुण दविंदर भाभी के लाला जोत भाभी के लाला इन्होंने खाधी हुई नहीं दाल पिंडियां दाने दाल आ के सब्जी चाहे मूंगी कल दिल कुछ ने बेकार जी मेहंदी दिखाई सी मेरी, हुण देख लो मेरे किन्नी चढ़ गई। मैं मेहंदी आर्टिस्ट भी हां, कद कद जी कर जिदन तेन ला ली दी है कल मेन है आ, कल मेन सारे जने जो मैं कीप चाके बह गई मेन सारे जने कहते ले दस हूँ की वह तरह मेहंदी लाई जानी है, पर जो बंदे का टाइम हो कल भी लाइट है नहीं सी अज लाइट आ गई अज वाईफाई नहीं चलता सो होर पहले बंदे ने की करना मम्मी सच्ची सच्ची दसी अज किन्नी वारी फोन चक्या तू अज फोन तो 10 बार चक्या पर तेरे मामा जी दा आ गया सी फिर 10 मिनट मौका लग गया आपा फिर ओ नी आ वाला ए चक्या व्हाट्सएप रील देखन नु ते दूजे घर आए ते लग गया नहीं नहीं रील देखन नु किन्नी वारी चक्या दोपहरे ते चली गईयां 2 बजे तक करी ना ओ तू बाद च समझ लो फोन ते कल्ला रील ही चलदियां ਹੁਣ ਤਾਂ 2-3 ਰੀਲਾਂ ਆਉਂਦੀਆਂ ਇੱਕ ਤਾਂ ਆਪਣੀ ਗੱਗੂ ਦੀ ਆਉਂਦੀ ਆ ਇੱਕ 2 ਬੁੜੀਆਂ ਹੋਰ ਆ ਬਸ ਤਾਂ ਨਹੀਂ ਆਉਂਦੀਆਂ ਉਹ ਤਾਂ ਡਾਊਨਲੋਡ ਕੀਤੀਆਂ ਹੋਈਆਂ ਆਪਣੀਆਂ ਤਾਂ ਬੰਦ ਹੀ ਪਈਆਂ ਐੜੀ ਬਾਤ ਹੋਈ ਮੀ ਹਣਾ ਨਹੀਂ ਤਾਂ 10 ਮਿੰਟ ਐਂਟਰਟੇਨਮੈਂਟ ਹੋ ਜਾਂਦਾ ਤੇਰਾ ਮੈਂ ਗੱਗੂ ਨੂੰ ਦੇਖ ਕੇ ਰੱਖ ਦਿੰਨੀ ਆ ਤੇ ਫੇਰ ਵੀ ਦੀ ਥੋੜੀ ਵਿੱਚ ਫੋਟੋ ਆ ਜਾਂਦੀ ਤਿੰਨਾਂ ਭੈਣ ਭਰਾਵਾਂ ਦੀ ਤੇ ਦਵਿੰਦਰ ਦੀ ਉਹ ਰੱਖ ਦਿੰਨੀ ਆ ਫੇਰ ਬਸ ਤੇ ਸੱਚ ਤੈਨੂੰ ਰਾਤ ਜਾਗ ਵਾਲਾ ਵਲੌਗ ਹੀ ਨਹੀਂ ਲਾ ਦਿੱਤਾ ਸੀ ਮੈਂ ਆਪ ਹੀ ਦੇ ਦਿੱਤਾ ਤੈਨੂੰ ਤਾਂ ਲਾਉਣੀ ਨਹੀਂ ਹੁੰਦਾ ਮੈਨੂੰ ਨੀਂਦ ਨਹੀਂ ਸੀ ਆਉਂਦੀ ਰਾਤ ਨਹੀਂ ਰਾਤ ਮੈਂ ਉੱਠ ਕੇ ਗਈ ਮੈਂ ਕਿਹਾ ਮੰਮੀ ਫੋਨ ਦੇਖੀ ਜਦੋਂ ਮੈਂ ਦੇਖ ਕੇ ਜਾਗੋ ਲੈ ਮੈਂ ਕਿਹਾ ਬੋਲੂਗਾ ਕਿਵੇਂ ਚਲਾ ਲਾਂਗਾ ਨਾ ਮੈਂ ਸਾਰੇ ਬਾਜੀ ਬਿਆਨਿਆਂ ਦੇਖ ਲਏ ਮੈਂ ਤੈਨ ਦੇਖੀ ਰਾਤ ਫਿਰ ਜਦੋਂ ਮੇਰੇ ਆਇਆ ਹੱਥ ਜਮ ਮੋਬਾਈਲ ਡਿੱਗਣ ਨੂੰ ਕੀਤਾ ਤੇ ਫਿਰ ਮੈਂ ਐ ਰੱਖ ਕੇ ਸੌਂਦੀ ਫਿਰ ਨੀਂਦ ਆ ਗਈ ਮੈਨੂੰ ਪਹਿਲਾਂ ਗੋਲੀ ਨਾਲ ਵੀ ਨਹੀਂ ਸਮਝ ਮੈਨੂੰ ਨੀਂਦ ਆਈ ਟੈਨਸ਼ਨ ਜੀ ਚਾਹੇ ਪਈ ਰਹੀ ਝੱਕ ਜੀਗੀ ਛੱਤ ਨਹੀਂ ਟੈਨਸ਼ਨ ਕਾਈ ਤੈਨੂੰ ਟੈਨਸ਼ਨ ਤੇ ਜਿਹੜੀ ਹੈਗੀ ਹੈਗੀ ਇਹ ਪੁੱਤ मेरे ना जराबा देख लो अपना बल फ्यूज हो गया सच नले अपने क्लॉक तो 6 बजे 5 मिनट रहिंदे लियाउणियां किचन आले बंदे किचन किचन दी ड्यूटी सांभी हुई है सब्जी करन धरती मैं ओही कही जांदी वी असीं वेले होंदे सारे कमरे सीगे किचन आले बंदे किचन रोटी खा के अंदर बड़ गए मम्मी वेली पई है मम्मी दी रीला भी नहीं चल रही सारी शाम सुनाई वाईफाई चल रही है ना भी मम्मी मम्मी कहीं दो करे मम्मी तू ना आया मैं चलो ना तो फिर नहीं मैं मेहंदी मेरे वर्ष सही गल मेरे वर्ष दा चलदी है वाईफाई सारे ना हां मम्मी मम्मी पता कहंदी मेरे को तो 3 रीला कहंदी डाउनलोड हो गई देख लेनी बस बारी बस नहीं सही है काम तो करना चाहिए करो अपना अपना काम वैसे आंटी हम तुम टीक ना तो फायदा है फटाफट लगना चक दे वटे हाँ जी सत श्री अकाल जी कि हाल चाल सारे दस कर दो सारे ने बहुत ही वधिया होवोंगे
तो शुरू कर लगे अपना अज का ब्लॉग, मतलब कि ब्लॉग नूं अज कंटिन्यू कर लगे हैं। शुरू तो अपना रात ही होया व्या। सो अज हैगा जी संडे फंडे, सो सारे नूं हैप्पी संडे। आपां चल पे अज लेट हो गए, लेट इस वजह करके हो गए क्योंकि जिहड़ी सब्जी हैगी अपनी तोरी देनी हैगी सत्त साढ़े सात अठ बजे नूं देनी आ क्योंकि अज संडे हैगे, सब्जी मंडी बंद हुंदी हैगी डायरैक्ट ही मार्केट च आपां देख के आउणी हैगी तोरी। आ मैं सोचा सीगा कल खाल साफ करन बारे, पर डैडी ने करता जो आप उधर लगाण पाई जाते सीगे तरेल पई भी फुल पानी जा रहे घटे नहीं गए यार पानी जा मैनू लगता ज्यादा पै गया होर ये तो है ये पानी किमें इन्ना किमें आ गया वो तो बंद आ चट्टा जा चलो तोड़िए सब्जी सब्जी करेट आप बन लिया तो चलो चल गए मंडी दे अगे। तो तुम मैं ब्लॉग च कहने भी दिल कोई मेहनती है, मेरे माँ प्यो का कहते साडा मुंडा बेकार आ डक्का नहीं तोड़ता है हैं गल नहीं बात नहीं साढ़े घर के कहते भी डक्का नहीं तोड़ता मुंडा ਜਿਹੜੇ ਆਪਣੇ ਬਲੌਗ ਦੇਖਦੇ ਉਹ ਕਹਿੰਦੇ ਮੁੰਡਾ ਮਿਹਨਤੀ ਆ, ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿਹਦੀ ਮੰਨਾਂ ਤੇ ਕਿਹਦੀ ਨਾ ਮੰਨਾਂ। ਇੱਧਰ ਵੇਖੋ ਸਮੁੰਦਰੀ ਜਹਾਜ਼ ਛੱਡਣਾ ਅੱਜ ਇਹਦੇ 'ਚ, ਹੁਣ ਤਾਂ ਘੱਟ ਗਿਆ ਲੱਗਦਾ ਮੈਨੂੰ ਪਾਣੀ। ਸਾਰੇ ਢੇ ਦੇ ਢੇ ਦੇ ਫਿਰਦੇ ਆ, ਚਲੋ ਵੇਲ ਲਿਓ ਪਾਓ ਫਿਰ ਚਾਹ, ਦੁੱਧ ਨਹੀਂ ਕਰਿਆ ਮੇਰਾ, ਨਾਲੇ ਕਹਿੰਦੀ ਦੁੱਧ ਕਰਾਂਗਾ ਹੈਂ रही तोड़ नी अज कल तोड़निया शाम तोड़ा गे लिया ओए खा गए फिर संग आप कि लगन लगूगी संघ तो फिर भी मननी चाहिए आ एक ताप लै गया कि नहीं जराबा पा के अंदर दे सी चली जाता। हाँ जी अपने पिंड सीगा डेरे सीगा पाठ का भोग तो उत्ते गए सीगा मत्था टेक के चलते हैं घरे होना तो मेला तो अच्छ शायद पुआर के भी आवगे तो पुआर के आवगे तो फिर करा गलां बातें हासियां खेडिया हूँ खिंच के चलते हैं पई पई। गुड ईवनिंग जी चार बज गए है तो उठाया जी पट्ठे कुतर के अटे ना दी ना मैंने भीरो की कॉल आ गई ਵੀਰੋ ਜਾਣਦੇ ਯੂਨੋ ਵੀਰੋ ਨੰਬਰਦਾਰ ਨਹੀਂ ਕਹਿੰਦੀ ਮੇਰੀ ਪਾਥੀਆਂ ਵਾਲਾ ਮੇਰਾ ਪਹਾੜ ਆ ਜਿਹੜਾ ਉਹ ਸ਼ਿਫਟ ਕਰਨਾਗਾ ਮੈਂ ਕਿਹਾ ਵੀਰੋ ਨੰਬਰਦਾਰ ਨਹੀਂ ਮੈਨੂੰ ਕਾਲ ਆ ਗਈ ਕਹਿੰਦੀ ਮੇਰਾ ਪਾਥੀਆਂ ਦਾ ਪਹਾੜ ਆ ਉਹ ਸ਼ਿਫਟ ਕਰਨਾ ਦੂਜੇ ਪਾਸੇ ਉਹਦੇ ਵਾਸਤੇ ਟਰਾਲੀ ਪਾ ਕੇ ਲਿਓ ਹੁਣ ਮੈਂ ਕਿਹਾ ਇੰਨੀਆਂ ਪਾਥੀਆਂ ਟਰਾਲੀ ਤੇ ਜਾਣਗੀਆਂ ਨਹੀਂ ਪੰਜ ਛੇ ਟਰਾਲੀਆਂ ਚਾਹੀਦੀਆਂ ਮੈਂ ਆਪਣੀ ਗੱਡੀ ਗ੍ਰੇਲੀ ਕਰ ਲੈਂਦੇ ਕਿਵੇਂ ਵੇਲੀ ਕਰੂਗਾ ਕਿ ਪਾਲੇ ਤੇ ਪੁੱਛ ਹੀ ਲੈ ਉਹਨਾਂ ਨੂੰ ਜੇ ਉਹਨਾਂ ਦੀ ਬਿੱਲੀ ਤੋਂ ਪਾ ਲਿਆਉਂਗਾ ਅੱਧੇ ਘੰਟੇ ਆ ਤੇ ਇਹਦੇ 'ਚ ਬਾਲਾ ਸਮਾਨ ਲਾਉਣਾ ਕਰਨਾ ਪਊਗਾ ਤੇ ਇੱਕ ਜੀ ਦੇ ਕੋਲੇ ਵੀ 2-2 ਹਜ਼ਾਰ ਦੇ ਨੋਟ ਆ ਕੇ ਜਮਾ ਕਰਾ ਦਿਓ ਮੇਰੇ ਕੋਲੇ ਕਿਉਂਕਿ 2-2 ਹਜ਼ਾਰ ਦੇ ਨੋਟ ਹੋ ਗਏ ਆ ਬੰਦ ਹੋ ਜਾਣੇ ਹਾਂ ਮੇਰੇ ਕੋਲ ਇਹ ਤਾਂ ਮੁੱਕਰ ਗਈ ਛੋਡੇ ਕੋਲੇ ਬਈ ਜੀ ਦੇ ਕੋਲੇ 2-2 ਹਜ਼ਾਰ ਦੇ ਨੋਟ ਹੈਗੇ ਹਨਾ ਸਾਰੇ ਜਣੇ ਜਮਾ ਕਰਾ ਦਿਓ ਬੈਂਕਾਂ 'ਚ ਜਾਂ ਮੈਨੂੰ ਸੈਂਡ ਕਰ ਦਿਓ ਡਾਕ ਰਾਹੀਂ ਤੇ ਮੈਂ ਕੋਈ ਗੱਲ ਨਹੀਂ ਆਪੇ ਕਰ ਲੂੰਗਾ ਹੱਲ ਵੱਲ 2-2 ਹਜ਼ਾਰ ਦਾ ਕਿਵੇਂ ਸਤੰਬਰ ਤੱਕ ਹੈ ਹਾਂ ਭਾਬੀ ਜੀ ਭਾਬੀ ਦੇ ਅੰਦਰ ਨੂੰ ਸੀ ਕਿਹਾ ਵੀ ਤੇਰੇ ਕੋਲ ਹੋ ਸਕਦੇ ਇਹ ਪੈਸੇ ਹਾਂ ਸਾਡੇ ਕੋਲ ਤਾਂ ਕਿਸੇ ਕੋਲ ਹੈ ਨਹੀਂ ਹਾਂ ਤਿੰਨ ਕੁ ਦਿਨਾਂ ਦੀ ਮੈਂ ਦਬਈ ਸੀਗਾ ਬਈ ਇੰਨਾ ਔਖਾ ਹੁੰਦਾ ਸੀਗਾ ਲੈਣਾ ਚ ਖੜ ਕੇ 2000 ਦਾ ਨੋਟ ਚਲਾਉਣਾ 2000 ਦਾ ਨੋਟ ਚਲਾਉਣਾ ਨਹੀਂ ਚਾਹੀਦੇ ਕਿਉਂਕਿ ਐਡੀ ਕੀ ਕਰਦੇ ਹੁੰਦੇ ਸੀਗੇ ਉਸ ਨੂੰ ਪੈਸੇ ਭੇਜੇ ਸੀਗੇ ਆਉਦੇ ਹਾਂ ਪਤਾ ਨਹੀਂ ਮੈਨੂੰ 1.5 ਲੱਖ ਆਇਆ ਪਤਾ ਨਹੀਂ ਕਿੰਨਾ ਆਇਆ ਸੀਗਾ ਆਪਾਂ 3 ਮਹੀਨੇ ਕਿਹੜਾ ਅਗੇ ਲਿਆਦਾ ਪਾਪਾ ਉਹਦਾ ਹੀ ਕਰਦਾ ਖੜ ਕੇ ਦੁੱਧ ਪਾਇਆ ਹੁੰਦਾ 5-7 ਸਾਲ ਦਾ ਜੇ ਲੱਗ ਜਾਂਦੇ ਠੀਕ ਆਂਦੇ ਅਗਲੇ ਦਿਨ 1000 ਲੱਗਣਾ ਹੁੰਦਾ ਤੜ ਕੇ 5 ਹੋਰ ਆ ਜਾਂਦਾ ਅਸੀਂ ਕਿਹੜਾਉਣੇ ਨਹੀਂ ਗਏ ਲੈਣਾ ਦੀ ਕੋਈ ਨਹੀਂ ਲੱਗਿਆ ਐਂ ਪੈਸੇ ਜੋੜਦੇ ਹੁੰਦੇ ਸਾਰੇ ਸੱਚੀ ਗੱਲ ਹੈ ਬਹੁਤ ਟਾਈਮ ਕਿਹੜਾ ਸੀਗੇ ਆਪਾਂ ਐ ਕਰ ਮੈਨੂੰ ਚਾਹ ਬਣਾ ਕੇ ਦੇ ਪੀਣ ਵਾਸਤੇ ਤੇ ਭਾਪੇ ਨੇ ਪੁੱਛ ਲੈ ਚੀਨੇ ਕਦੋਂ ਉਹ ਮੈਂ ਕਹਿ ਦਿੰਦੀ ਉਹ ਪਰ ਮੈਨੂੰ ਪਹਿਲਾਂ ਕਹਿੰਦਾ ਵੀਰੋ ਨੰਬਰਦਾਰ ਨੇ ਪਹਾੜ ਕਰਾਉਣੇ ਆ ਸ਼ਿਫਟ ਅੱਜ ਚੌੜੀ ਕਰੀ ਜਾਣਾ ਬਈ ਯਾਰ ਇਹ ਜਿਹੜੇ ਡਰੱਗਸ ਜਿਹੜੇ ਉਧਰ
ਕੀਤੇ ਸੀਗੇ ਉਹ ਜਿਵੇਂ ਅੱਧੇ ਅੱਧੇ ਥੱਲੇ ਹੋ ਗਏ ਸੀ ਨਾ ਟਾਣੇ ਮੰਮੀ ਨੇ ਸਾਰੇ ਬੜਾ ਤੇ ਅੱਜ ਪ੍ਰੋਗਰਾਮ ਚੱਲੀ ਜਾਂਦਾ ਉਧਰ ਕਾਹਦਾ ਮੰਮੀ ਦਾ ਆਇਆ ਨਾ ਫਿਰ ਮੁੜ ਕੇ ਮੈਂ ਪ੍ਰੇਜ਼ੈਂਟ ਕਰਾ ਲਾ ਮੰਮੀ ਨੇ ਸਫਾਈ ਕਰਾ ਲਿਆ ਪਿਛਲੇ ਪਾਸੇ ਇਹ ਪਤਾ ਜਿਹੜੇ ਆਪਣੇ ਗੋਆ ਨਹੀਂ ਪਾ ਦਿੰਦੀਆਂ ਬੁੜੀਆਂ ਅੱਧੀਆਂ ਉਹ ਲੈ ਜਾਂਦੀਆਂ ਪਾਥੀਆਂ ਅੱਧੀਆਂ ਆਪਾਂ ਰੱਖ ਲੈਂਦੇ ਹੈਗੇ ਤੇ ਸੂ ਆ ਗਈਆਂ ਉਹਨਾਂ ਦੀਆਂ ਪਾਥੀਆਂ ਆ ਗਈਆਂ ਇੱਕ ਗੱਡੀ ਹੋਊਗੀ ਉਹ ਕਹਿੰਦੀਆਂ ਭਰਾ ਦੇ ਸਾਡੇ ਨਾਲ ਬਈ ਆਂਟੀ ਉੱਧਰ ਚਿਣੀ ਜਾਂਦੀ ਹੈਗੀ ਗੀਰੇ 'ਤੇ ਅਤੇ ਇੱਧਰ ਮੰਮੀ ਸੁਣਾਈ ਜਾਂਦੀ ਆ ਗੱਲਾਂ ਅਤੇ ਆਪਾਂ ਚੱਕਦੇ ਹਾਂਗੇ ਪੰਡਾਂ ਪੱਠਿਆਂ ਵਾਲੀਆਂ ਪਰ ਕੇ ਮੈਨੂੰ ਟੋਕਰੇ ਨਹੀਂ ਸਾਰੇ ਕਿਸੇ ਟੋਕਰੇ ਦਾ ਪਰ ਉਹਨਾਂ ਕੋਲ ਹੋਣਗੇ ਲਓ ਨਜ਼ਾਰੇ ਬਹਿ ਜਾਓ ਆਰਾਮ ਦੇ ਨਾਲ ਵੀਰੋ ਨੰਬਰ ਯਾਰ ਨਹੀਂ ਤਾਂ ਪਹਾੜ ਸ਼ਿਫਟ ਕਰਨ ਵਾਸਤੇ ਇਹ ਗੱਡੀ ਆਪਾਂ ਵਿਹਲੀ ਕਰੀ ਆ ਅਤੇ ਮੈਂ ਰਲਾਉਣ ਲੱਗਦਾ ਪੱਠੇ ਪੱਠੇ ਕਾਹਦੇ ਨਾਲ ਰਲਾ ਲਏ ਖਲ ਕਿਸੇ ਨੇ ਭਿਉਂਤੀ ਮੈਂ ਤੜ ਕੇ ਪਾਣੀ ਪਾ ਕੇ ਉੱਥੇ ਜਾ ਉੜਾ ਦੀ ਗੱਡੀ ਰਹਿ ਕਹਿੰਦੀ ਮੱਥਾ ਟੇਕਣਾ ਅਤੇ ਇੱਧਰ ਕਿਸੇ ਨੇ ਕੋਈ ਖਲ ਨਹੀਂ ਭਿਉਂਤੀ ਕੁਛ ਨਹੀਂ ਕਰਿਆ ਹੁਣ ਭਿਉਂਤੀ ਹੈਗੀ ਹਜੇ ਅੱਧਾ ਪੌਣਾ ਘੰਟਾ ਲੱਗੂ ਭੇਜਣ ਨੂੰ ਉਹਨਾਂ ਚਿਰ ਚਲੋ ਆਹ ਕੰਮ ਕਾਰ ਕਰਦੇ ਹਾਂਗੇ ਇਹਨੂੰ ਪਰਾਂ ਕਰਕੇ ਟਰੈਕਟਰ ਕੱਢਦੇ ਹਾਂ ਅਤੇ ਗੱਡੀ ਪਾ ਕੇ ਉਹਨਾਂ ਨੂੰ ਲੈ ਕੇ ਜਾਂਦੇ ਹਾਂ ਦੇਖਦੇ ਹਾਂਗੇ ਕਿ ਆਪਣੀ ਥਾਲ ਜਿਹੜੀ ਆ ਭੱਜ ਗਈ ਕਿ ਨਹੀਂ ਪਰ ਮੈਨੂੰ ਲੱਗਦਾ ਨਹੀਂ ਵੀ ਭਿੱਜੀ ਹੋਊਗੀ ਇੱਧਰ ਬੀਰੋ ਨੰਬਰਦਾਰ ਨਹੀਂ ਪਹਾੜ ਪਤਾ ਨਹੀਂ ਕਦੋਂ ਸ਼ਿਫਟ ਹੋਊਗਾ ਕਿਉਂਕਿ ਹਜੇ ਤਾਂ ਤਾਂ ਪਾਥੀਆਂ ਦੇਖ ਵੀ ਟੋਕਰਾ ਨਹੀਂ ਆਇਆ ਹੈਗਾ ਯਾਰ ਆਹੀ ਪੰਗਾ ਹੁੰਦਾ ਜੇ ਤੜਕੇ ਟਾਈਮ ਨਾਲ ਭਿਉਂਦਗੀ ਨਾ ਸਹੀ ਆ ਹੁਣ ਮੈਂ ਭਿਉਂ ਕੇ ਕੀ ਪੱਠੇ ਵੀ ਰਲਾ ਕੇ ਵਿਹਲਾ ਹੋ ਜਾਂਦਾ ਪਰ ਇਹ ਹਜੇ ਤੱਕ ਮੈਨੂੰ ਲੱਗਦਾ ਨਹੀਂ ਭਿੱਜੀ ਆ ਉਵੇਂ ਪਈ ਆ ਇੱਧਰੋਂ ਵੀ ਉਵੇਂ ਪਈ ਆ ਜਿਹੜੀ ਪਹਿਲਾਂ ਭਿੱਜ ਗਈ ਆਪਾਂ ਉਹੀ ਭੜਕਾ ਦੇਣੀ ਆ ਚਾਹ ਦੇ ਵਿੱਚ ਇੰਨੀ ਚਾਹ ਪਾਈ ਪੱਤੀ ਨਾਲੇ ਕਿ ਨਹੀਂ ਮੈਂ ਬਣਾਈ ਆ ਬਾਹਲੀ ਨਹੀਂ ਜਾਇਆ ਪੱਤੀ ਮੈਂ ਤਾਂ ਅੱਧੀ ਤਾਂ ਛੱਡੀ ਆਇਆ ਉਵੇਂ ਖਲ ਦੀ ਵਜ੍ਹਾ ਕਰਕੇ ਤੋਰੀਆਂ ਹਜੇ ਤੋੜ ਨਹੀਂ ਲੱਗੇ ਤੋਰੀਆਂ ਤੋੜਨੀਆਂ ਹੈਗਾ ਤੇ ਇਧਰੋਂ ਅੱਜ ਭੂਆ ਵਰਗੇ ਆਏ ਹੈਗੇ ਭੂਆ ਵਰਗੇ ਆਏ ਮੈਨੂੰ ਤਾਂ ਸਹੁਰੇ ਤੋਂ ਕਿਉਂਕਿ ਉਹ ਸਹੁਰੇ ਹੈਗੇ 2-3 ਕਿਲੋਮੀਟਰ ਇੱਥੋਂ ਦੂਰ ਤੇ ਮੈਨੂੰ ਲੱਗਦਾ ਵੀ ਮੈਨੂੰ ਦੀ ਸਾਸੂ ਮਾਂ ਜੀ ਨੇ ਜਾਣਾ ਹੈਗਾ ਕੈਨੇਡਾ ਅਤੇ ਉਹ ਸਮਾਨ ਵਗੈਰਾ ਫੜਾਉਣ ਆਇਆ ਉਹਦਾ ਤੇ ਭਰਜਾਈ ਦਾ ਅਤੇ ਉਹ ਫੜਾ ਕੇ ਆਏ ਸੀਗੇ ਚਲੋ ਹੁਣ ਰਿਸ਼ਤੇਦਾਰਾਂ ਕੋਲ ਵੀ ਆਏ ਗਿਆ ਕੋਲ ਬੈਠਣਾ ਪੈਂਦਾ ਉਹ ਫੜਨੇ ਕਿੱਧਰ ਗੱਡੀ ਠੋਕਤੀ ਬਚ ਗਏ ਬਾਬਾ ਪੱਥਰ ਜਿਹਾ ਚਲੋ ਹੁਣ ਆਪਾਂ ਚੱਲਦੇ ਹਾਂਗੇ ਤੋਰੀਆਂ ਆਪਾਂ ਤੋੜਦੇ ਹਾਂ ਪਰ ਕਿਉਂਕਿ ਆਪਾਂ ਜਣੇ ਵਧਾ ਲੈਣੇ ਆ ਇੱਕ ਦੋ ਬੰਦੇ ਹੋਰ ਵਧਾ ਲਾਂਗੇ ਤਾਂ ਛੇਤੀ ਟੁੱਟ ਜਾਣਾ ਆਪਾਂ ਭੂਆ ਵਰਗਣ ਮਿਲ ਜਾਈਏ ਅਤੇ ਬਾਅਦ ਚੱਲਦੇ ਹਾਂ ਉੱਧਰ ਨੂੰ ਚੱਲ ਪਹਿਲਾਂ ਪੱਠੇ ਬਣਾ ਦਿਆ ਪਸ਼ੂ ਵੀ ਬਣਾ ਦਿਆ ਭੂਆ ਵਰਗੇ ਤਾਂ ਚੱਲੇ ਵੀ ਆ ਮਿਲ ਕੇ ਅਤੇ ਬਾ ਹੁਣ ਇਹਨਾਂ ਨੂੰ ਸਾਰੇ ਗੈਂਗਸਟਰਾਂ ਨੂੰ ਸਾਰਿਆਂ ਨੂੰ ਲਾ ਦੇਣਾ ਆਪਾਂ ਬਣਾ ਤੋੜਨ ਤੋਰੀਆਂ ਹੁਣ ਚੱਕਦੇ ਨੇ ਪੱਠੇ ਹੈਂ ਚਲੋ ਕਰਾ ਪਹੁੰਚ ਜਾਓ ਉਧਰਲੇ ਪਾਸੇ ਹੁਣ ਇਹ ਹੁੰਦਾ ਜੀ ਫਰੈਸ਼ ਮਾਲ ਚੱਕ ਵੀ ਇਹ ਵੀਰਪਾਲ ਆਈ ਹੈਗੀ ਅੱਜ ਤੁਹਾਨੂੰ ਪਤਾ ਸਾਰੇ ਹੈ ਲਓ ਵੀ ਇਹ ਪੀਤੇ ਲੈ ਜਾਣਾ ਆਈ ਹੈਗੀ ਕਿਉਂਕਿ ਸਾਰੇ ਕੰਮ ਲੇਟ ਹੋਏ ਸਬਜ਼ੀ ਨੂੰ ਵੀ ਲੇਟ ਆ ਮੰਮੀ ਹਰੇ ਕਹਿੰਦੇ ਫੜਾ ਕੇ ਸੱਜਰੀਆਂ ਤੋੜ ਕੇ ਫੜਾਓ ਲੈ ਆ ਜਾ ਕਰਾਂ ਦਾ ਵਾ ਇੱਧਰ ਦੀ ਲੰਘਿਆ ਹਜੇ ਤੇਰਾ ਬੁਖਾਰ ਲਿਆ ਨਹੀਂ ਤੂੰ ਜਰਾਬਾਂ ਹਜੇ ਪਾਈ ਫਿਰਦੀਆਂ ਨਹੀਂ ਲਾਉਂਦੀ ਮੋਬਾਈਲ 'ਤੇ ਮੋਬਾਈਲਾਂ ਨੇ ਕਮਲੀ ਕਰਤੀ ਦੁਨੀਆਂ ਮੋਬਾਈਲਾਂ ਨੇ ਕਮਲੀ ਕਰਤੀ ਦੁਨੀਆਂ ਇਹ ਬਸ ਲੈ ਜਾ ਬਸ ਆਪਣੇ 1-2-3-4 ਦੇ ਰਹਿ ਗਏ 2 ਗੇੜੇ ਆਉਣ ਜਾਣ ਨਿਬੜ ਜਾਣਾ ਕੰਮ ਕਿਉਂ ਵੇਖਿਆ ਬਾਬੀ ਬਣਾਤੀ ਨਾ ਲੇਕ ਮੱਛੀਆਂ ਛੱਡਣਗਾ ਅੱਜ ਨਾ ਮੌਸਮ ਆਇਆ ਹੋਇਆ ਪੈ ਜਿਵੇਂ ਸੌਣ ਭਾਦੋਂ 'ਚ ਨਹੀਂ ਹੁੰਦਾ ਮੁੜਕੇ ਵਾਲਾ ਅਤੇ ਉਹ ਹੋਇਆ ਇਹਦੀ ਵਜ੍ਹਾ ਕਰਕੇ ਆ ਕਿਉਂਕਿ ਪਾਣੀ ਖੜਾ ਇਹਦੀ ਪੜਤਾ ਬਣ ਜਾਂਦੀ ਆ ਨਹੀਂ ਡਿੱਗੀਆਂ ਕਿੱਥੇ ਆ ਚੱਲ ਕੋਈ ਨਹੀਂ ਕਿਸੇ ਦੇ ਕੰਮ ਹੀ ਆ ਜਾਣਗਾ ਚਲੋ ਹੁਣ ਆਪਾਂ ਇਹਨੂੰ ਲਾਇਆ ਅੱਗੇ ਬਈ ਯਾਰ ਲਓ ਵੀ ਝੋਟਿਓ ਆਹ ਦੇਖੋ ਹੁਣ ਪਤਾ ਜੀ ਇਹਨੂੰ ਵੀ
60 65 हजार ठेका भरना ए बनाया पैना बन ठीक है अगे पहला वाले बंदे साडे थोड़े जे हाँ थोड़े जे कंडम सीगे ते वो थोड़ा संभाई घट कर दिया कि बंदे ही चेंज करता ले ट्रांसफार्म लिया वे तामी बाई ने पनीरी बीजी पई हैगी क्या बात है बन ए फुटबाल के ग्राउंड वर्गा बनाया पैना जे कि हम इतने छड़ा ड्रोन तह करके तो फिर आप वीडियो बना के ना घुमा के लियावे ड्रोन कि जो कुछ चार पैसे हो ना थी खाल ही चकता खाल पाना होगा जे हाँ इन्होंने पता किमें करे हूँ आ वट पाती आ पा ना इधर ये थोड़ा जो उच्चा इधरला थोड़ा नीमा ता करके मगर पाऊंगे फिर पनीरी बीजी पी है बी उगरे पनीरी पर ट्रांसफार्म भी शायद कल मिल कल परसों मिल जूगा पुराना जमा करा दें घरे गर्मियों के कहते मैंगो शेक हो हाथ च कप हो लीटर वाला भरया तो नज़ारा आ जाता गा भूआर गए थे लैके आए थे अंब मैं क्या ए नहीं खाने मैंगो शेक बनाओ तो पीवे तो बई जी अपनी इंडिया की गवर्नमेंट आ 2000 का नोट बंद करता गा तो जिन्हें को भी 2000 के नोट है मेरा वीर बन के सारे जने बैंक जमा कराया वो आई थिंक टाइम हैगा गा सितंबर तक का पर साडे अर्गे बंदे की करनगे जिन्होंने 2000 का नोट नहीं देखा कदे लो भी अज्ज दे ब्लॉग दा कान लगे एंड मिलदे आ कल नूं इक होर नवें ब्लॉग नाल टिल देन बाय बाय टेक केयर गुड नाइट जी छड्ड गए फिर लाइट